بسم اللہ الرحمن الرحیم, شروع اللہ کے نام سے جو بڑا مہربان نہایت رحم کرنے والا ہے۔ دوستو بزرگوں, آپ دیکھ رہے ہیں اپنا یوٹیوب چینل اینڈ فیس بک پیج بزنس ٹاکس آفیشیل ود اے جی اظہر خان۔ فیس بک پیج بھی ہے, اسے بھی فالو کرنا, اور ساتھ اظہر یوٹیوب چینل بھی ہے, اسے بھی فالو کرنا ہے۔ تو آج ایک نیو وپاری کے ساتھ آپ کی خدمت میں نیو گائے لے کر آ گئے ہوں, یعنی فریزین گائے آپ کی خدمت کے لیے اسپیشل آفر آ رہی تھی۔ کافی دوست شکوا کرتے تھے, اے جی بھائی آپ ہمارے لیے کوئی گائے کی ویڈیو نہیں بناتے۔ تو میں سوچا کہ اپنی فیملی کے لیے کیوں نہ ایسا اقدام کروں جس سے میری فیملی کے لیے فائدہ ہو جائے۔ تو آج ایسا وپاری آئے ہائے ہائے, پرانے آدمی فوراً پہچان جائیں گے کیا ہے یہ آدمی۔ تو چلتے ہیں سویر کے پاس اور انہیں کی زبانی سب کچھ۔ السلام علیکم۔ وعلیکم السلام سر ویر, کی حال ہے؟ ٹھیک ٹھاک بھائی جان, شکر الحمدللہ۔ طبیعت صحت ٹھیک نے؟ ٹھیک۔ سب تو پہلا اپنا نام دسو۔ محمد حاجی اصغر صاحب۔ ٹھیک ہے جی۔ نمبر 0369-71-746۔ ہوں ڈریس دسو جی میری فیملی سکون کو پہنچ سکے۔ ڈاکن راجوال, تحصیل دیپال پور, ضلع اکاڑا۔ راجوال جس بھائی نے آنا, راجوال آ کے کسی بندے نے پوچھ لے ہائی اسکول کمبور ڈیری فارم گورنمنٹ ہائی اسکول بوائز, کسی کو پوچھ لو راجو والا ڈے دا کے۔ ہاں جی۔ اچھا اچھا, اس تو بعد کمبو کیٹل فارم یا ڈیری فارم؟ کمبو ڈیری فارم۔ اچھا, کمبو ڈیری فارم تے آ کے سرکار دے متھے لا سکدا ہے جی۔ ویر جی, کنیاں بچیاں لے تے آئے جے, کیڑی نسل دی لے تے آئے جے؟ یہ اپنے کول جانور ہے نے جی, کوئی تقریباً 12-13 جانور ہے نے۔ 12-13 جانور نے؟ ہاں جی۔ ان وچ بچے کنے تے بچیاں کنیاں نے؟ ایک بچہ ہے جی۔ اچھا, سامنے کھڑا ہویا ہے۔ ہاں ہاں, باقی بچیاں نے اپنے کول فریزر نے۔ اچھا اچھا, کچھ انہاں وچ گبنا نے۔ ہاں, کچھ حالے جڑا نا بکھیر گیا نے, وہ ہون والی نے۔ یعنی کہ تہاڈا گل کرنا مطلب ہے کچھ کھیریاں وی نے, کچھ گبنا وی نے۔ نصیب آپو آپ دا لے کے جانا ہے۔ نصیب آپو اپنا آیا کہ میری فیملی جدو تہاڈے کول آئے ایک ایک کر کے دیو گے یا لاڈ دے ساتھ دیو گے؟ نہیں, اگر کوئی لاڈ لوے لاڈ وی دے دیاں گے۔ اچھا, جے کوئی لاڈ لیندا ہے اوندا ریٹ ہور ہوئے گا؟ اوندا ریٹ ہور ہوئے گا۔ جے کوئی اکا دکا لیندا ہے؟ اگر کوئی اکا دکا لیندا ہے اوندا ریٹ لیندا ہوئے گا۔ ٹھیک ہے, ماشاء اللہ۔ اکثر دوست اگے لگے ہو, میں بخاندہ آنا تاکہ دوست بھائی جڑے نا تسلی نہ چیک کر لین فریج ہے نے۔ ماشاء اللہ, کوئی دوست یہ پیور ہے یا کراس ہے؟ پیور ہے جی, پیور ہے جی۔ زیادہ تر اکثر دوست یہ ہوں کہ گرمی ایک کر جاتی ہے, اپنے علاقے چ گرمی بھی ہے تے آ کے نہ کوئی مسئلہ نہیں۔ نہیں, کوئی مسئلہ نہیں, شکر الحمدللہ جی۔ انہیں تہاڈے سامنے کھڑیاں نے۔ ہاں جی بالکل, نہ موسم ہے ہے تے گرمی دا موسم ہی ہے۔ گرمی دا موسم ہے, شکر الحمدللہ, کوئی گرمی نہیں, کوئی مسئلہ نہیں, کوئی مسئلہ مسائل نہیں ہے گا۔ کیا بات ہے جی۔ اج میری فیملی واسطے آیا کہ ایہو بچیاں کوئی ساریاں لے جاندے نال وچے بچہ, انہاں نوں ڈیلیوری دیو گے؟ ڈیلیوری دے دیاں گے۔ دے دیو گے؟ دے دیاں گے۔ کوئی دوست ذرا اکا دکا وی لے کے جاندا ہے؟ اگر کوئی اکا دکا لے گا وہ ایتھوں اپنے ڈیلیوری اودی ہوئے گی, ایتھوں خود آپ لے کے جائے گا۔ وہ اپنے آپ خود لے کے جائے گا, پھر تو ٹھیک ہے جی۔ اگر کوئی دوست زراعت, حاجی صاحب گلاں واضح کر رہی ہیں, کوئی دوست زراعت چن کے لوے آیا کہ ریٹ ہور ہوئے گا یا پیار میں بدلا؟ وہ تو پھر صاف ظاہر ہے, ایک جانور چن کے کرنا ہے جی۔ ہاں, وہ دا ریٹ صاف ظاہر ہے, پھر ریٹ اس حساب نال لگے گا۔ یہ تو صاف ظاہر ہے, ماشاء اللہ۔ چیزاں چیک کر لو, لاڈ دا ریٹ ہور ہوئے گا, اگر کوئی چن کے لائے گا او دا ریٹ ہور ہوئے گا۔ میرا سوال بہت ہی امپورٹنٹ ہے میری فیملی واسطے۔ کچھ تسی دسی نے گبنا؟ ہاں جی۔ کچھ بعض اوقات انج ہوندا ہے کہ ڈیری فارمر جھوٹیاں جدو اپنی ویڑا جو تیار کردے نے,
ਕੋਈ ਮਸਲੇ ਮਸਾਇਲ ਕਹਿੰਦੇ ਨੇ ਹੁੰਦੇ ਨੇ ਆ ਕੇ ਉਹ ਮਸਲਾ ਮਸਾਇਲ ਜਿਹੜਾ ਕਲਾਸ ਜਦੋਂ ਹੁੰਦੀਆਂ ਠਹਿਰਦੀਆਂ ਨਹੀਂ ਹੁੰਦੀਆਂ ਉਹ ਮਸਲਾ ਇਹਨਾਂ 'ਚ ਤਾਂ ਨਹੀਂ ਹੈਗਾ ਨਹੀਂ ਭਾਈ ਜਾਨ ਇਹਨਾਂ ਜਿਹੜੀਆਂ ਗੱਬੜਾਂ ਨੇ ਹਾਂਜੀ ਉਹ ਆਪਾਂ ਪਾਸ ਕਰਵਾ ਕੇ ਦਿਆਂਗੇ ਕਿਆ ਬਾਤ ਹੈ ਜੀ ਉਹ ਜਿਹਨੂੰ ਵੀ ਦਿਆਂਗੇ ਆਪਾਂ ਪਾਸ ਕਰਵਾ ਕੇ ਦਿਆਂਗੇ ਗੱਬੜਾਂ ਸਹੀ ਹੈ ਔਰ ਜਿਹੜੀ ਵਿਹਲੀ ਹੋਏਗੀ ਉਹ ਤਾਂ ਫਿਰ ਆਈ ਬੋਲੋ ਬਾਤ ਕਰ ਹੁੰਦਾ ਨਾ ਇਸ਼ੂ ਬਣ ਜਾਂਦਾ ਨਾ ਵੀ ਇਹਨਾਂ 'ਚ ਕਲਾਸ ਹੋਵੇ ਠਹਿਰਨਾ ਨਹੀਂ ਦਾ ਨਹੀਂ ਕੋਈ ਇਸ਼ੂ ਨਹੀਂ ਡਾਕਟਰ ਤੋਂ ਪਾਸ਼ੂਦਾ ਨੇ ਹਾਂਜੀ ਲਓ ਜੀ ਸ਼ਿਕਵੇ ਸ਼ਿਕਾਇਤ ਕਿਉਂਕਿ ਅਕਸਰ ਦੋਸਤ ਹਜ਼ਰਾਤ ਮੰਡੀ ਦੇ ਜਾਂਦੇ ਨੇ ਨਾ ਜਦੋਂ ਮੰਡੀ ਦੇ ਅੱਪੜਦੇ ਨੇ ਉਦੋਂ ਅਪਸੈਟ ਬਹੁਤ ਹੁੰਦੇ ਨੇ ਉਹਨਾਂ ਤੋਂ ਬਚਣ ਵਾਸਤੇ ਬਿਲਕੁਲ ਸਸਤਾ ਵਪਾਰੀ ਹੈ ਅਤੇ ਆ ਗਿਆ ਅਤੇ ਛਾ ਗਿਆ ਹੁਣ ਇਹਨਾਂ ਨੂੰ ਪੁੱਛ ਰਿਹਾ ਪਤਾ ਨਹੀਂ ਉਹ ਕੀਮਤ ਵੀ ਦੱਸਦੇ ਨੇ ਜਾਂ ਨਹੀਂ ਦੱਸਦੇ ਸਾਰੀਆਂ ਗੱਲਾਂ ਇਹਨਾਂ ਦੀ ਜ਼ਬਾਨੀ ਹਾਂਜੀ ਵੀਰ ਜੀ ਅਤੇ ਕੀਮਤ ਦੇ ਹਵਾਲੇ ਨਾਲ ਮੇਰੀ ਫੈਮਿਲੀ ਕੀ ਕਹਿਣਾ ਚਾਹੁੰਦਾ ਕਿ ਉਹ ਸ਼ਿਕਵਾ ਨਾ ਆ ਜਾਵੇ ਕਿਤੇ ਕੀਮਤ ਇਹਨਾਂ ਨੇ ਜਿਹੜੀ ਜੀ ਹਾਂ ਕੀਮਤ ਵੀਡੀਓ ਦੇ ਵਿੱਚ ਅਸੀਂ ਨਹੀਂ ਦੱਸਾਂਗੇ ਅੱਛਾ ਜਿਹੜਾ ਬੰਦਾ ਵੇਖੇਗਾ ਆ ਕੇ ਲਵੇਗਾ ਉਹਦੇ ਨਾਲ ਰੇਟ ਫਿਰ ਫਾਈਨਲ ਹੋ ਜਾਏਗਾ ਰੇਟ ਆ ਕੇ ਫਾਈਨਲ ਕਰੋਗੇ ਪੱਕੀ ਗੱਲ ਹੈ ਚੀਜ਼ਾਂ ਚੈੱਕ ਕਰ ਲਓ ਜੀ ਤਸੱਲੀ ਦੇ ਨਾਲ ਬਾਕੀ ਕੋਈ ਮਸਲਾ ਮਸਾਇਲ ਕੋਈ ਨੁਕਸ ਹੋਵੇ ਉਹਦੇ ਜ਼ਿੰਮੇਦਾਰ ਹਾਂ ਅਸੀਂ ਜੀ ਭਾਈ ਜਾਨ ਇਹਨਾਂ ਦਾ ਗੱਬੜਾਂ ਦਾ ਰੇਟ ਦੱਸੋ ਸਾਨੂੰ ਔਰ ਦੂਜੀਆਂ ਜਿਹੜੇ ਫੰਡਰਾਂ ਨੇ ਉਹ ਵੀ ਦੱਸੋ ਜਿਹੜੇ ਨੇ ਗੱਬਣ ਪਾਸ ਕਰਵਾ ਕੇ ਦਿਆਂਗੇ ਜੀ ਅੱਛਾ 4 ਮਹੀਨੇ ਦੀ 5 ਮਹੀਨੇ ਦੀ ਗੱਬਣ ਹੋਏਗੀ ਅੱਛਾ ਅੱਛਾ ਉਹਦਾ ਰੇਟ ਹੋਏਗਾ 3.5 ਲੱਖ ਦਾ 3.5 ਲੱਖ ਰੁਪਈਆ ਹਾਂਜੀ ਸਹੀ ਹੈ ਜਿਹੜੀ ਹੋਏਗੀ ਵਿਹਲੀ ਹਾਂ ਉਹਦਾ ਰੇਟ ਹੋਏਗਾ 2,30,000 ਡਿਲੀਵਰੀ ਪੂਰਾ ਪਾਕਿਸਤਾਨ ਦੀ ਜਾਂ ਪੂਰਾ ਪੰਜਾਬ ਹੋਏਗੀ ਪੂਰਾ ਪੰਜਾਬ ਹੋਏਗੀ ਅੱਛਾ ਅੱਛਾ ਅਗਰ ਤੁਹਾਡੀ ਕੀਮਤ ਘੱਟ ਜਾਂਦੀ ਹੈ ਆਇਆ ਕਿ ਡਿਲੀਵਰੀ ਕਾਇਮ ਰਹਿ ਜੀ ਜਾਂ ਖਤਮ ਹੋ ਜਾਏਗੀ ਨਹੀਂ ਡਿਲੀਵਰੀ ਅਸੀਂ ਜਿਹੜੀ ਗੱਲ ਕਰ ਲਈ ਉਹ ਕਾਇਮ ਰਹਿ ਗਈ ਜੀ ਨਹੀਂ ਨਹੀਂ ਹੁੰਦਾ ਹੈ ਨਾ ਬਾਅਦ ਦਫ਼ਾ 2,30,000 ਤੁਸੀਂ ਮੰਗਿਆ ਫੰਡਰ ਦਾ ਹਾਂਜੀ ਉਹਦੀ ਜਦੋਂ ਕੀਮਤ ਘੱਟ ਜਾਂਦੀ ਹੈ ਲੋਕ ਆਦਿ ਬਹਿਸ ਕਰਦੇ ਨੇ ਤੁਹਾਨੂੰ ਬਾਅਦ 2,00,000 ਦੇਣੀ ਪੈ ਜਾਂਦੀ ਫਿਰ ਵੀ ਤੁਸੀਂ ਕਾਇਮ ਰਹੋ ਤਾਂ ਡਿਲੀਵਰੀ 'ਚ ਜਾਂ ਨਹੀਂ ਡਿਲੀਵਰੀ ਉਹ ਤੇ ਫਿਰ ਬਾਅਦ ਦੇ ਜਦੋਂ ਸੌਦਾ ਹੋਏਗਾ ਫਿਰ ਵੇਖੀ ਜਾਏਗੀ ਜੀ ਫਿਰ ਠੀਕ ਹੈ ਜੀ ਮੈਂ ਸ਼ਾਇਦ ਹੁੰਦਾ ਹੈ ਨਾ ਚਲੋ ਉਹ ਇਹਨਾਂ ਰੇਟ ਦਿੱਤਾ ਜੇ ਅਗਰ ਇਸ ਰੇਟ ਤੇ ਕੋਈ ਲਵੇਗਾ ਤਾਂ ਡਿਲੀਵਰੀ ਫ੍ਰੀ ਦੇਵਾਂਗੇ ਫਿਰ ਠੀਕ ਆ ਇਹੋ ਗੱਲ ਮੈਂ ਪੁੱਛਣਾ ਚਾਹ ਰਿਹਾ ਨਾ ਲਓ ਜੀ ਵੀਰੋ ਤੇ ਬਰਾਬਰ ਤਸੱਲੀ ਕਰੋ ਹੁਣ ਮੈਂ ਅੱਛਾ ਆਇਆ ਕਿ ਜਿਹੜੀ ਆਪਣੀਆਂ ਵੜਾ ਖੜੀਆਂ ਨੇ ਜਿਹੜੀ ਗੱਬੜਾਂ ਹੋ ਚੁੱਕੀਆਂ ਨੇ ਬਾਕੀ ਵੀ ਜਾਂਦੇ ਨੇ ਬੇਸ਼ੱਕ ਤਿਆਰ ਹੋ ਜਾਣ ਕਲਾਸ ਹੋ ਜਾਣ ਚਾਂਸ ਕਿੰਨੇ ਨੇ ਝਾਲੇ ਕੋਈ ਜਾਨਵਰ ਆਇਆ ਨੇ ਜਿਨ੍ਹਾਂ ਨੂੰ ਸਿਮਣ ਰੱਖੇ ਹੋਏ ਨੇ ਵਾਹ ਜੀਵਾ ਕੀ ਬਾਤ ਹੈ ਤਕਰੀਬਨ ਕੋਈ 2 ਮਾਹ 2.5 ਮਾਹ 1.5 ਮਾਹ ਹੋਇਆ ਉਹਨਾਂ ਨੂੰ ਅੱਛਾ ਅੱਛਾ 15 ਦਿਨ 20 ਦਿਨ ਹਾਂਜੀ ਯਾਨੀ ਕਿ ਕੁਝ ਐਸੇ ਨੇ ਵਿੱਚ ਉਹ ਯਾਨੀ ਗੱਬੜਾ ਹੀ ਨੇ ਸਮਝ ਲਓ ਹਾਂਜੀ ਇੱਕ ਤੋਂ 2 ਜਾਨਵਰ ਆਏ ਨੇ ਜਿਨ੍ਹਾਂ ਨੂੰ ਸਿਮਣ ਨਹੀਂ ਰੱਖੇ ਬਾਕੀ ਦੂਸਰਿਆਂ ਰੱਖੇ ਆਏ ਨੇ ਚਲੋ ਜੀ ਅੰਦਰਲੀ ਸਾਈਡ ਦੇ ਸਾਨੂੰ ਸ਼ੌਕ ਕਰਵਾਓ ਤਾਂ ਕਿ ਮੈਂ ਬ੍ਰਾਹਮਣ ਐਸ ਸਾਈਡ ਦੇ ਸ਼ਾਇਦ ਉਹ ਆਖਣ ਛੋਟੀਆਂ ਨੇ ਅੰਦਰਲੀ ਸਾਈਡ ਦੇ ਮੈਂ ਸ਼ੌਕ ਕਰਵਾਉਣਾ ਜੀ ਤਸੱਲੀ ਦੇ ਨਾਲ ਤਾਂ ਕਿ ਸ਼ੌਕ ਕਰਨਾ ਤੇ ਤੁਸਾਂ ਕਰਨਾ ਤੇ ਖਰੀਦਦਾਰੀ ਕਰਨੀ ਤੇ ਤੁਸਾਂ ਕਰਨੀ ਤੇ ਮੇਰਾ ਕੰਮ ਹੈ ਵਿਖਾਉਣਾ ਲਓ ਜੀ ਚੀਜ਼ਾਂ ਚੈੱਕ ਕਰੋ ਨਜ਼ਾਰੇ ਕਰਨੇ ਸ਼ੌਕ ਵਾਹ ਜੀ ਵਾਹ ਅੱਜ ਭਾਵੇਂ ਵੱਛਾ ਲੈ ਦੋ ਜਾਂ ਵੀਰ ਹੋ ਜਾਂ ਸਿਮਰ ਹੋ ਜਿਵੇਂ ਇੰਗਲਿਸ਼ ਵਿੱਚ ਕਹਿੰਦੇ ਨੇ ਮੈਂ ਤਾਂ ਝਟਕੇ ਤਰੀਕੇ ਨਾਲ ਵੀਡੀਓ ਬਣਾਉਣਾ ਤੁਹਾਨੂੰ ਇਹ ਵੀ ਪਤਾ ਹੈ ਮਾਸ਼ਾਅੱਲਾ ਚੀਜ਼ਾਂ ਚੈੱਕ ਕਰੋ ਜੀ ਵਾਹ ਕਿਆ ਬਾਤ ਅੱਜ ਕਰਾਸ ਹੋ ਸਕਦੀਆਂ ਨੇ ਬਲਕਿ ਵਿੱਚ ਕਰਾਸ ਇਸ ਸਿਮਰ ਟੀਕਰ ਖਾਏ ਵੇ ਨੇ ਨਾ ਕਿਆ ਬਾਤ ਹੈ ਇਹਨਾਂ ਬ੍ਰਾਹਮਣ ਦੀ ਮਾਸ਼ਾਅੱਲਾ ਲਓ ਜੀ ਖੁਸ਼ਕਿਸਮਤ ਇਨਸਾਨ ਉਹ ਹੈ ਜਿਹੜਾ ਇਹ ਵੱਛੀਆਂ ਲੈ ਕੇ ਜਾਏਗਾ ਮਾਸ਼ਾਅੱਲਾ ਤਸੱਲੀ ਕਰੋ ਅੱਛਾ ਹੁਣ ਮੈਂ ਕੁਛ ਬੁਰਾ ਮਹਿਸੂਸ ਨਹੀਂ ਕਰਨਾ ਇਹ ਸਾਈਜ਼ ਥੋੜ੍ਹਾ ਜਿਹਾ ਛੋਟਾ ਹੈ ਅਤੇ ਆਇਆ ਕਿ ਖੂਬਸੂਰਤੀ ਦਾ ਰੇਟ ਜ਼ਿਆਦਾ ਲੱਗੇਗਾ 2,30,000 ਵੈਸੇ ਨਾ ਜਿਹੜੇ ਪੁਰਾਣੇ ਦੋਸਤ ਹਜ਼ਰਾਤ ਵੇਖਣ ਦੇ ਇੱਕ ਅੰਦਾਜ਼ ਉਹ ਪੁਰਾਣਾ ਆ ਗਿਆ ਤੇ ਗੱਲ ਹਮੇਸ਼ਾ ਪਹਿਲੇ ਵੀ ਕਰਦਾ ਸੀ ਭਰਾ
ਤੇ ਰਿਕਾਰਡ ਯਾਫਤਾ ਕਰਦਾ ਸੀ, ਚੀਜ਼ ਜਿਹੜੀ ਦੱਸਦਾ ਸੀ ਰਿਕਾਰਡ ਯਾਫਤਾ ਦੱਸਦਾ ਸੀ ਕਿ ਵਾਕਿਆ ਹੀ ਗਰੰਟੀ ਵਾਲਾ ਬੰਦਾ, ਕੋਈ ਪਰੇਸ਼ਾਨੀ ਨਹੀਂ, ਬਿਲਾ ਝਿਜਕ ਆਓ, ਅੱਖਾਂ ਬੰਦ ਕਰਕੇ ਆਉਣਾ, ਚੀਜ਼ ਤੁਹਾਨੂੰ ਸੋਨਾ ਲੱਭਣੀ ਹੈ, ਕਿਸਮਤ ਅਜ਼ਮਾਓ ਤੇ ਪੈਸੇ ਡਬਲ ਕਮਾਓ। ਅੱਜ ਚੀਜ਼ ਤੁਸੀਂ ਲੈ ਕੇ ਜਾਣੀ ਹੈ 2,30,000 ਜਾਂ 3,50,000 ਗਿਜ ਕਰਾਸ ਹੈ, ਤੇ ਇਹੋ ਚੀਜ਼ ਕਿੰਨੇ ਦੀ ਹੋ ਜਾਏਗੀ? ਇਹ ਚੀਜ਼ ਜੋ ਕਰਾਸ ਹੋ ਕੇ ਫੁੱਲ ਤਿਆਰ ਹੋਣੀ ਹੈ, ਸੈਂਪਲ ਇਹਨਾਂ ਤਜਰਬੇ ਕੀਤੇ ਨੇ, ਉਹਦੇ ਵਾਸਤੇ ਛੋਟੀ ਲਿਆ ਤੇ ਚੀਜ਼ ਉਹਨਾਂ ਉਹ ਤਜਰਬਾ ਕੀਤਾ ਤੇ ਉਹ ਲਾਈਫ ਚੋਇਸ ਵੀ ਕਰਾ ਰਹੇ ਨੇ। ਇਹ ਚੀਜ਼ ਇਸ ਤਰੀਕੇ ਸੋਨਾ ਬਣਨਾ, ਇਹ ਨੀ ਉਹ ਚਾਂਦੀ ਲੈਣਾ, ਸੋਨਾ ਸੋਨਾ ਹੀ ਹੁੰਦਾ, ਪਿੱਤਲ ਪਿੱਤਲ ਹੀ ਹੁੰਦਾ, ਚਾਂਦੀ ਚਾਂਦੀ ਹੁੰਦਾ, ਲੇਕਿਨ ਇਹ ਚੀਜ਼ਾਂ ਫਿਰ ਮੈਂ ਤੁਹਾਨੂੰ ਵਿਖਾ ਰਿਹਾ, ਵਿਖਾਉਣ ਦਾ ਮਤਲਬ ਇਹੋ ਚੀਜ਼ ਹੁਣ ਡਬਲ ਹੋਣ ਲੱਗੀ ਜੇ। ਇਹ ਕਿਵੇਂ ਹੋਣੀ ਹੈ? ਤੁਹਾਡੀ ਮਿਹਨਤ ਤੇ, ਮੁਸ਼ਕਤ ਤੇ ਫਿਰ ਫਲ ਮਿਲਦਾ, ਮਿਹਨਤ ਦਾ ਫਲ ਅੱਲਾ ਜ਼ਰੂਰ ਦਿੰਦਾ, ਉਹ ਚੀਜ਼ਾਂ ਵਿਖਾਉਣਾ। ਲਓ ਜੀ ਆਹ ਵੇਖ ਲਓ, ਉਹ ਚੀਜ਼ ਵੇਖ ਲਓ, ਆਹ ਅੱਜ ਕੱਲ੍ਹ ਕਮ ਅਜ਼ ਕਮ ਕਿੰਨੇ ਦੀ ਹੋਵੇਗੀ? ਆਈਡੀਆ ਇੱਕ ਦੇ ਦਿਓ, 7,00,000, 8,00,000, 4,00,000, 5,00,000 ਤਕਰੀਬਨ ਨਾ ਜੀ। ਹਾਂਜੀ ਮਾਸ਼ਾਅੱਲਾ ਜੀ, ਚੈੱਕ ਕਰੋ, 5,00,000 ਦੀ ਹੈ, ਲੰਬਾਈ ਚੈੱਕ ਕਰੋ, ਅਗਰ ਤੁਸੀਂ ਤਿਆਰ ਵੇਖੋਗੇ ਨਾ ਇਨਸ਼ਾਅੱਲਾ। ਮੈਂ ਚੀਜ਼ ਹੁਣ ਇੱਕ ਹੋਰ ਹੋਣਾ ਚਾਹੁੰਦਾ, ਉਹ ਵੈਡ ਜਿਹੜੀ ਉਹ ਵੈਡ ਉਹ ਨਸਲ ਉਹ ਹੀ ਹੈ ਜੀ, ਆਹ ਮਸ਼ੀਨ ਲੱਗੀ ਖੜੀ ਹੈ ਭਾਈ ਜੀ, ਤਸੱਲੀ ਕਰੋ ਜੀ, ਮਾਸ਼ਾਅੱਲਾ ਕਿਆ ਬਾਤ ਹੈ। ਹੁਣ ਇਸ ਟਾਈਮ ਆਈਡੀਆ ਮੁਤਾਬਕ ਉਹ ਚੀਜ਼ ਤਿਆਰ ਹੋਣ ਲੱਗਿਆ 6 ਮਹੀਨੇ ਲੱਗਣ ਦੇ, 7 ਮਹੀਨੇ ਲੱਗਣ ਦੇ, ਕਿੰਨੇ ਦੀ ਬਣ ਜਾਂਦੀ ਉਹ? ਈਜ਼ੀਲੀ ਬਣ ਜਾਂਦੀ, ਤਿਆਰ ਕਰੋ ਜੀ, ਮਾਸ਼ਾਅੱਲਾ ਜੀ। ਹੁਣ ਉਹ ਚੀਜ਼ 2,50,000 ਤੇ 3-4,00,000 ਪ੍ਰੋਫਿਟ, 1,00,000 ਰੁਪਏ ਖਰਚਾ ਕੱਢੋ ਤੇ ਪ੍ਰੋਫਿਟ ਆਉਂਦੀ ਕਿ ਨਹੀਂ ਆਉਂਦੀ? ਮਾਸ਼ਾਅੱਲਾ ਜੀ, ਇਹ ਚੀਜ਼ਾਂ ਚੈੱਕ ਕੀਤੀ ਉਹ, ਆ ਇਹ ਕਿਹੜੀ ਗਾਂ ਦੀ? ਉਸ ਗਾਂ ਦੀ ਚੋਈ ਹੋ ਰਹੀ ਹੈ। ਮਾਸ਼ਾਅੱਲਾ ਜੀ, ਚੀਜ਼ਾਂ ਚੈੱਕ ਕਰੋ ਜੀ, ਵਾਜੀ ਵਾਜੀ ਚੋਈ ਹੋ ਰਹੀ ਹੈ, ਉਹਦੀ 30,000 ਚੈੱਕ ਕਰੋ ਜੀ, ਮਾਸ਼ਾਅੱਲਾ। ਇਹ ਨਹੀਂ ਵੇਚਣੀ? ਅੱਛਾ ਇਹ ਚੀਜ਼ਾਂ ਵੇਚਣਾ ਨੇ, ਇਹ ਸ਼ੌਕ ਨਾਲ ਰੱਖੀਆਂ ਬਾਈ ਨੇ, ਇਹ ਤੇ ਉਹ ਨਸਲ ਇੱਕ ਹੀ ਹੈ। ਅੱਛਾ ਅੱਛਾ, ਅਲਹਮਦੁਲਿਲਾ ਤੁਹਾਡੇ ਸਾਹਮਣੇ ਮਸ਼ੀਨ ਲੱਗੀ ਹੋਈ ਹੈ ਜੀ। ਹਾਂਜੀ ਹਾਂਜੀ, ਚੁਆਈ ਹੋ ਰਹੀ ਹੈ, ਹੋ ਰਹੀ ਹੈ, ਉਹਦਾ ਇੱਕ ਟਾਈਮ ਦਾ 17-18 ਲੀਟਰ ਦੁੱਧ ਦੇ ਰਹੀ ਹੈ। ਤੇ ਆਇਆ ਕਿ ਇੱਥੇ ਗੱਲ ਮੈਂ ਪੁੱਛਣਾ ਚਾਹਣਾ, ਹਾਂਜੀ ਉਹ ਵੀ ਵੈੜਾ ਜਿਹੜੀਆਂ ਨੇ, ਹਾਂ ਉਹ ਵੀ ਇੱਕ ਚੀਜ਼ ਹੀ ਹੈ ਜੀ, ਇਨਸ਼ਾਅੱਲਾ। ਹਾਂਜੀ ਇਨਸ਼ਾਅੱਲਾ ਦੁੱਧ ਇੰਨਾ ਹੀ ਦੇਣਗੇ ਉਹ ਵੀ, 34 ਕਿਲੋ, ਯਾਨੀ ਕਿ 2 ਟਾਈਮ ਦਾ। ਹਾਂਜੀ ਆਈਡੀਆ ਨਾਲ, ਹਾਂਜੀ ਅਗਰ ਖਿਦਮਤ ਹੋਰ ਕੀਤੀ ਜਾਵੇ, ਇਹ ਤਾਂ ਦੁੱਧ ਮਾਸ਼ਾਅੱਲਾ ਵਾਹਵਾ ਦਿੰਦੀਆਂ ਨੇ। ਹਾਂਜੀ ਜੀ, ਠੀਕ ਹੈ ਸਰ, ਬਹੁਤ ਮਿਹਰਬਾਨੀ, ਤੁਸੀਂ ਕੀਮਤੀ ਟਾਈਮ ਦਿੱਤਾ ਜੀ। ਇਹ ਚੀਜ਼ਾਂ ਵਿਖਾਉਣ ਦਾ ਮਤਲਬ ਇਹ ਸੀ ਕਿ ਤਾਂ ਕਿ ਮੇਰੇ ਜਿਹੜੀ ਫੈਮਿਲੀ ਨਾ, ਯੂਟਿਊਬ ਦੀ, ਟਿਕਟੋਕ ਦੀ, ਸਨੇਕ ਦੀ, ਫੇਸਬੁੱਕ ਦੀ, ਇੰਸਟਾਗ੍ਰਾਮ ਦੀ, ਉਹਨਾਂ ਨੂੰ ਇਹ ਚੈੱਕ ਕਰਾਉਣ ਲੱਗਿਆ, ਤਾਂ ਕਿ ਉਹ ਚੀਜ਼ਾਂ ਤਿਆਰ ਜਦੋਂ ਕਰਨੀਆਂ ਨੇ, ਆ ਹੁਣ ਇਸ ਚੀਜ਼ ਲੈ ਕੇ ਜਾਓਗੇ, ਇਸ ਤਰੀਕੇ ਹੋਣਗੀਆਂ ਤਿਆਰ, ਅਤੇ ਇਨਸ਼ਾਅੱਲਾ ਪੈਸਾ ਇਹ ਚੁਟਕੀ ਨਾਲ ਡਬਲ ਹੋਏਗਾ। ਥੋੜ੍ਹੀ ਮਿਹਨਤ ਹੈ, ਮਿਹਨਤ ਕਰੋਗੇ ਤਾਂ ਫਲ ਮਿਲੇਗਾ। ਹੁਣ ਤੋਂ ਜਾ ਸਕਦੇ ਭਰਾ ਏਜੀਅਤ ਖਾਨ ਨੂੰ। ਅਸਲਾਮ ਵਾਲੇਕੁਮ ਵਰਹਮਤੁਲਾਹੀ ਵਬਰਕਾਤੋ।